जिंदगी सोचा कि तुहाडा व्याह इस तरह पिंड दा पिंड विच व्याह होएगा तो पूरा पिंड उत्थे पहुंचेगा तुहानू किस तरह दा हैगा मैं बहुत सोहना लग रहा वधिया लग रहा है गरीब दी मदद की सामने घर ने बिस्तरे जो को सरिया भांडे जो प्रसा कई समान जो उन्होंने लिया के दते आ ये सारे का उपराला जी ये साडा नवा ही सरपंच बनाया मुंडा वो उदम नाल सारे पिंड ने इकट्ठा करके मैंने शुरू किया तिना तो हौली हौली पांच ब्याह जे इन्होंने करवा दते अरकान। सत श्री अकाल दोस्तों अज असी अमृतसर जिले के एक पिंड मेहरबानपुरा विखे पहुंचे हाँ जिथे पिंड वालों गरीब परिवार दियां पांच बच्चियां दा जिहड़ा आनंद कार्ज पूरे पिंड दे सहयोग नाल उत्थों दे सरपंच पंच ते होर मोहतवार आगू जिहड़े सज्जन आ उन्हां द्वारा जिहड़ा वा उस खास प्रबंध करके इन्हां पांच बच्चियां दा जिहड़ा वा आनंद कार्ज कीता गया। इस आनंद कार्ज विच पूरा गुरसिख मर्यादा अनुसार जिहड़े आनंद कार्ज कीते गए सब तो पहला जिहड़े बराती आए सन उन्हां नाल मिलनियां कीतियां गईयां बाद विच उन्हां नूं लंगर छकाया गया उस तो बाद विच गुरद्वारा साहिब दे विच इन्हां दियां बच्चियां दे जिहड़े आ आनंद कार्ज पड़े गए। इस आनंद कार्ज दियां असीं कुछ तस्वीरां तुहाडे नाल सांझियां कर रहे हाँ आओ आपां तस्वीरां देखदे हाँ और बाद विच इस पिंड दे जिहड़े मुख आगू आ उन्हां दे विचार भी सुणदे
सरपंच साहब अज जिहड़े तुहाडे पिंड विच पंज बेटियां दे आनंद कार्ज कीते जा रहे हैगे आ उहनां बारे तुहाडा की कहना हैगा जी? ये वेखो जी, पिंड सारे नगर का जिहड़ा वा उह उपराला बहुत वधिया, क्योंकि जिहड़े गरीब बच्चियां दे आनंद कार्ज होए आ, एक तो ये जी साडे पिंड की एकता जिहड़ी आ पता लगता भी ये सारा पिंड इकट्ठा वा। दूसरा यह भी बड़ा वड्डा कार्ज हुंदा है बेटियां दा जिहड़ा उहनां दे आनंद कार्ज करने, तो माँ प्यो वास्ते बहुत फिक्रमंद हुंदे आ सारे ही। ये सारे नगर ने जिहड़ा वा इकट्ठे हो के करता, सारे पिंड नूं बहुत आनंद आया। सरपंच साहब, जिस ये आनंद कार्ज किए गए ये सिर्फ पंचायत का ही योगदान है या इस तो इलावा होर लोगों का भी योगदान है? नहीं जी, कोई पंचायत का नहीं है, सारा सारे नगर का सांझा, सारे नगर का सांझा उपराला वा। ये सारे ने वध चढ़ के हिस्सा पाया, गरीब तो गरीब तो अमीर तो अमीर, जिन्हें भी सारे भैन भरा सारे ने आखो ते सामने घर लोगों ने बिस्तरे जो उन्होंने को सरिया भांडे जो प्रसा कई समान जोड़े उन्होंने लिया के दते आ, ये सारे का उपराला जी। सरपंच साहब, तुहाडे कोल एक गल होर पुछना चाहते हैं, जिहड़ियां बेटियां हैगियां ऐसे पिंड दियां जां होर पिंडां दियां नहीं? नहीं अजे साडे कोल अपने पिंड दे ही जिहड़े आ आनंद कार्ज विआह करन दी समर्था, सच्चे पातशाह जे कोई ज़्यादा साडे बाबे की कृपा हो गई तो फिर अं बाहरों सलाह करके सारे नगर के नाल फिर बाहरों करांगे, अजे साडे पिंड दे ही। इहदे विच जो खाण पीण दा जो भी हैगा वह सारा तुहाडे पिंड दे सहयोग नाल, सारे पिंड दे सहयोग नाल सांझा जी सारिआं दा। ਧੰਨਵਾਦ ਜੀ। ਵੀਰ ਜੀ, ਕਾਫੀ ਲੰਮੇ ਸਮੇਂ ਤੋਂ ਤੁਹਾਡਾ ਪਿੰਡ ਜਿਹੜਾ ਹੈਗਾ ਵਾ ਉਹ ਸਿਆਸੀ ਲੀਡਰਾਂ ਨਾਲ ਉਹਨਾਂ ਦਾ ਬਹਿਨ ਖੁੱਲ ਰਿਹਾ ਵਾ, ਤੁਹਾਡਾ ਵੀ ਯੋਗਦਾਨ ਬੜਾ ਵਧੀਆ ਪਿੰਡ ਦੇ ਵਿੱਚ ਰਿਹਾ ਵਾ। ਅੱਜ ਜਿਹੜੇ ਪੰਜਾਂ ਧੀਆਂ ਦੇ ਜਿਹੜੇ ਆਨੰਦ ਕਾਰਜ ਕੀਤੇ ਜਾ ਰਹੇ ਆ ਇਹਨਾਂ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ? ਇਹਦੇ ਬਾਰੇ ਸਾਡਾ ਇਹ ਕਹਿਣਾ ਵੀ ਜਿਹੜਾ ਪਹਿਲੇ ਸਰਪੰਚ ਉਹਨਾਂ ਦੇ ਕੁਛ ਨਹੀਂ ਕੀਤਾ ਅੱਜ ਤੱਕ, ਇਹ ਸਾਡਾ ਨਵਾਂ ਹੀ ਸਰਪੰਚ ਬਣਾਇਆ ਮੁੰਡਾ, ਉਹਦੇ ਉਦਮ ਨਾਲ ਇਹ ਸਾਰੇ ਪਿੰਡ ਨੂੰ ਇਕੱਠਾ ਕਰਕੇ ਅਤੇ ਮੈਨੇ ਸ਼ੁਰੂ ਕੀਤਾ ਸੀ ਤਿੰਨਾਂ ਤੋਂ, ਹੌਲੀ ਹੌਲੀ ਪੰਜ ਵਿਆਹ ਜਿਹੜੇ ਇਹਨਾਂ ਨੇ ਕਰਦਾ ਤਿਆਰ ਕਰਨ, ਹੋ ਸਕਦਾ ਗਾਂ ਆਉਣ ਵਾਲਾ ਵਕਤ ਜੇ ਮਹਾਰਾਜ ਨੇ ਕਿਰਪਾ ਕੀਤੀ ਇਸੇ ਤਰ੍ਹਾਂ ਇਹਨਾਂ ਦੇ ਤਾਂ ਵੱਧ ਵੀ ਸਕਦੇ ਆ, ਅਤੇ ਨਹੀਂ ਤਾਂ ਇਹ ਪੰਜ ਜਿਹੜੇ ਤਾਂ ਸਾਰੀ ਉਮਰ ਲਈ ਜਿੰਨਾ ਚਿਰ ਰਹਿੰਦੇ ਅਸੀਂ ਉਹਨਾਂ ਦੇ ਚੱਲੂਗੇ। ਵੀਰ ਜੀ, ਇੱਕ ਗੱਲ ਤੁਹਾਡੇ ਕੋਲ ਹੋਰ ਮੈਂ ਪੁੱਛਣਾ ਚਾਹੁੰਦਾ ਵਾ, ਜਿਹੜਾ ਇਹ ਸਮਾਨ ਹੈਗਾ ਵਾ, ਠੀਕ ਹੈ, ਜਿਸ ਤਰ੍ਹਾਂ ਤੁਸੀਂ ਦੱਸਿਆ ਗਿਆ ਹੋਇਆ ਕਿ ਪਿੰਡਾਂ ਦੇ ਵਿੱਚੋਂ ਕਈ ਲੋਕਾਂ ਨੇ ਆਪਣੇ ਬਿਸਤਰੇ ਵਗੈਰਾ ਜਿਹੜੇ ਉਹ ਇਕੱਠੇ ਕਰਕੇ ਦਿੱਤੇ ਗਏ, ਇਸ ਤੋਂ ਇਲਾਵਾ ਕਾਫੀ ਮੋਟਾ ਮੋਟਾ ਸਮਾਨ ਹੈਗਾ ਵਾ, ਜਿਸ ਤਰ੍ਹਾਂ ਬੈੱਡ ਹੋ ਗਏ, ਪੱਖੇ ਹੋ ਗਏ, ਮਸ਼ੀਨਾਂ ਹੋ ਗਈਆਂ, ਅਲਮਾਰੀਆਂ ਹੋ ਗਈਆਂ, ਇਹ ਪਿੰਡ ਦੇ ਸਹਿਯੋਗ ਨਾਲ ਜਾਂ ਇਹ ਵੀ ਕਿਸੇ ਵੀਰ ਨੇ ਆਪੋ ਆਪਣੇ ਵੱਲੋਂ ਦਿੱਤੇ? ਨਹੀਂ ਜੀ, ਸਾਰੇ ਪਿੰਡ ਨੇ ਇਕੱਠੇ ਕਰਕੇ ਪੈਸੇ ਪਹਿਲੇ ਕਿੱਥੇ ਸੀਗੇ ਉਹਦੇ ਹਿਸਾਬ ਨਾਲ ਵੰਡ ਕੇ ਜੋ ਜੋ ਜਿਹੜੀ ਜਿਹੜੀ ਚੀਜ਼ ਸਾਡੀ ਲਿਆਉਣ ਵਾਲੀ ਸੀ ਉਹ ਅਸੀਂ ਲਿਆ ਕੇ ਅਤੇ ਕੁੜੀਆਂ ਦੇ ਖਾਤੇ 'ਚ ਪਾਤੀ ਹੈ ਵੀ ਆਹ ਕੁੜੀ ਨੂੰ ਆਹ ਚੀਜ਼ ਦੇਣੀ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸੀਂ ਪਿੰਡ ਮਿਹਰਬਾਨਪੁਰਾ ਦੀ ਗ੍ਰਾਮ ਪੰਚਾਇਤ ਗੁਰਦੁਆਰਾ ਸਿੰਘ ਸਭਾ ਮਿਹਰਬਾਨਪੁਰਾ ਅਤੇ ਪਿੰਡ ਦੇ ਸਹਿਯੋਗ ਦੇ ਨਾਲ ਅਸੀਂ ਇਹ ਵਿਆਹ ਕਰ ਰਹੇ ਹਾਂ। ਇਹਦੇ ਵਿੱਚ ਕੋਈ ਬਰਾਦਰੀ ਭਾਵ ਨਹੀਂ ਹੈਗਾ, ਕਿਸੇ ਵੀ ਬਰਾਦਰੀ ਦਾ ਸਾਡੇ ਕੋਲ ਆਵੇ ਅਸੀਂ ਜੀ ਸਦਕੇ ਸਿਰ ਮੱਥੇ 'ਤੇ ਉਹਦਾ ਆਨੰਦ ਕਾਰਜ ਕਰਾਂਗੇ ਉਸ ਬੇਟੀ ਦਾ। ਅੱਜ ਫਿਲਹਾਲ ਪੰਜ ਮਜਵੀਰ ਸਿੰਘ ਅਤੇ ਇੱਕ ਬਾਈਗਰ ਸਿੰਘ, ਚਾਰ ਮਜਵੀਰ ਸਿੰਘ ਅਤੇ ਇੱਕ ਬਾਈਗਰ ਸਿੰਘ ਆ ਜਿਨ੍ਹਾਂ ਦੀਆਂ ਬੇਟੀਆਂ ਦੇ ਆਪਾਂ ਆਨੰਦ ਕਾਰਜ ਕੀਤੇ ਆ। ਬਾਕੀ ਪਿੰਡ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ ਸਾਡੇ ਨਾਲ, ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੋਣ ਦੇ ਨਾਤੇ ਅਤੇ ਸਾਡੇ ਸਰਪੰਚ ਸਾਹਿਬ ਸਰਦਾਰ ਜਗਜੀਤ ਸਿੰਘ ਜੀ ਜੋਗੀ, ਉਹਨਾਂ ਦੇ ਸਹਿਯੋਗ ਦੇ ਨਾਲ, ਪਿੰਡ ਦੇ ਸਹਿਯੋਗ ਦੇ ਨਾਲ ਅਸੀਂ ਇਹ ਉਪਰਾਲਾ ਕੀਤਾ, ਜੋ ਕਿ ਬਹੁਤ ਹੀ ਸਾਨੂੰ ਮਾਣ ਸਤਿਕਾਰ ਮਿਲਿਆ ਪਿੰਡ ਵੱਲੋਂ ਅਤੇ ਸਾਰੀ ਸੰਗਤ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜਿਸ ਤਰ੍ਹਾਂ ਹੁਣੇ ਰਣਜੀਤ ਸਿੰਘ ਹੋਣਾ ਨੇ ਬਹੁਤ ਵਧੀਆ ਗੱਲ ਕੀਤੀ ਕਿ ਜਿਹੜੇ ਪੰਜ ਆਨੰਦ ਕਾਰਜ ਕੀਤੇ ਜਾ ਰਹੇ, ਅਸੀਂ ਕਿਸੇ ਵੀ ਬਰਾਦਰੀ ਤੋਂ ਉੱਪਰ ਉੱਠ ਕੇ ਜਿਹੜੇ ਆ ਇਹ ਆਨੰਦ ਕਾਰਜ ਕੀਤੇ ਜਾ ਰਹੇ ਹੈਗੇ ਆ, ਇਹ ਜਿਹੜੇ ਆਨੰਦ ਕਾਰਜ ਕੀਤੇ ਜਾ ਰਹੇ ਇਹਨਾਂ ਬਾਰੇ ਤੁਹਾਡਾ ਕੀ ਕਹਿਣਾ ਹੈਗਾ ਜੀ? ਇਹ ਜਿਹੜਾ ਪ੍ਰੋਗਰਾਮ ਸ਼ੁਰੂ ਕੀਤਾ ਜੀ, ਸਾਡੇ ਸਰਪੰਚ ਸਾਹਿਬ ਵੀ ਸਾਰੀ ਦੇਣ ਆ, ਇਹ ਪਹਿਲੇ ਸਰਪੰਚ ਸਾਡੇ ਮਿਲੇ ਆ ਸਾਨੂੰ ਇਹੋ ਜਿਹੇ, ਜਿਹੜੇ ਕਿ ਬਹੁਤੇ ਹੀ ਬਹੁਤ ਵਧੀਆ ਇਨਸਾਨ ਸਾਨੂੰ ਮਿਲੇ ਆ, ਇਹੋ ਜਿਹਾ ਸਾਨੂੰ ਸਰਪੰਚ ਪਹਿਲਾਂ ਜ਼ਿੰਦਗੀ ਦੇ ਵਿੱਚ ਲੰਘ ਗਈ ਸਾਡੀ ਜ਼ਿੰਦਗੀ, ਮੇਰੀ 67 ਸਾਲ ਦੀ ਉਮਰ ਹੋ ਗਈ ਆ, ਸਾਨੂੰ ਇਹੋ ਜਿਹਾ ਸਰਪੰਚ ਮਿਲਿਆ ਹੀ ਨਹੀਂਗਾ, ਸਾਰੇ ਜਿੰਨੇ ਸਰਪੰਚ ਸਾਨੂੰ ਮਿਲੇ ਆ ਨਾ ਭੁੱਖੇ ਟੱਕਰਦੇ ਰਹੇ ਆ, ਵੱਧ ਤੋਂ ਵੱਧ ਜਿਹੜੇ ਆ ਨਾ ਪੈਸੇ ਆਉਂਦੇ ਰਹੇ ਆ ਤਾਂ ਵੱਧ ਤੋਂ ਵੱਧ ਉਹ ਖਾਂਦੇ ਰਹੇ ਆ, ਇਹ ਸਾਡਾ ਪਹਿਲਾ ਸਰਪੰਚ ਮਿਲਿਆ ਵਾ ਜਿਹੜਾ ਇੱਕ ਪੈਸੇ ਦਾ ਰਵਾਦਾਰ ਨਹੀਂਗਾ ਅਤੇ ਵੱਧ ਤੋਂ ਵੱਧ ਰਹੇ ਗ੍ਰਾਂਟ ਲਿਆਉਂਦਾ ਵਾ ਅਤੇ ਵੱਧ ਤੋਂ ਵੱਧ ਇਹ ਪਿੰਡ ਦੇ ਉੱਤੇ ਖਰਚਦਾ ਵਾ, ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ।
ਜਿਸ ਤਰ੍ਹਾਂ ਤੁਸੀਂ ਆਂਦੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਸਰਪੰਚ ਵਧੀਆ ਲਿਆ ਵਾ ਜਿਹਦਾ ਕਰਕੇ ਆਨੰਦ ਕਾਰਜ ਜਿਹੜੇ ਆ ਕੀਤੇ ਜਾ ਰਹੇ ਤੁਸੀਂ ਹੋਰ ਜਿਹੜੇ ਪਿੰਡ ਦੀਆਂ ਪੰਚਾਇਤਾਂ ਹੈਗੀਆਂ ਵਾ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਮੈਂ ਤਾਂ ਕਹਿੰਦਾ ਕਿ ਜਿਸ ਤਰ੍ਹਾਂ ਦੀ ਸਾਡੀ ਪੰਚਾਇਤ ਬਣੀ ਆ ਨਾ ਇਸਦਾਂ ਦੀ ਸਾਰਿਆਂ ਪਿੰਡਾਂ ਦੀ ਇਹੋ ਜਿਹੀ ਪੰਚਾਇਤ ਹੋਵੇ ਅਤੇ ਸਾਰੇ ਪਿੰਡ ਇਹੋ ਜਿਹੇ ਹੋ ਜਾਣ ਇੱਕ ਬੈੱਡ ਜੀ ਬੈੱਡ ਦੇ ਨਾਲ ਦੋ ਗੱਦੇ ਤਿੰਨ ਰਜਾਈਆਂ ਇੱਕ ਇੱਕ ਸਿਲਾਈ ਮਸ਼ੀਨ ਚਾਰ ਕੁਰਸੀਆਂ ਇੱਕ ਮੇਜ਼ ਇੱਕ ਡਿਨਰ ਸੈੱਟ ਇੱਕ ਪੱਖਾ ਇੱਕ ਅਲਮਾਰੀ ਦੋ ਕੰਬਲ ਇੱਕ ਪ੍ਰੈਸ ਇੱਕ ਠੰਡਾ ਬਿਸਤਰਾ ਪੰਦਰਾਂ ਚੀਜ਼ਾਂ ਦੇ ਪਿੰਡ ਵੱਲੋਂ ਜਿਹੜੇ ਆ ਕੀਤੇ ਗਏ ਆ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੇ ਵਿਆਹ ਕੀਤੇ ਜਾ ਰਹੇ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕਿਸੇ ਪਰਿਵਾਰ ਕੋਲੋਂ ਕੋਈ ਖਰਚਾ ਨਹੀਂ ਲਿਆ ਗਿਆ ਹੋਇਆ ਸਿਰਫ ਸਾਰਾ ਪਿੰਡ ਦੇ ਯੋਗਦਾਨ ਨਾਲ ਹੀ ਇਹ ਜਿਹੜੇ ਆ ਵਿਆਹ ਕੀਤੇ ਗਏ ਆ ਜਿੱਥੇ ਆਪਾਂ ਪਿੰਡ ਦੇ ਜਿਹੜੇ ਪੁਰਾਣੇ ਆਗੂ ਸੀ ਉਹਨਾਂ ਨਾਲ ਗੱਲਬਾਤ ਕੀਤੀ ਇੱਥੇ ਹੀ ਸਾਡੇ ਨਾਲ ਇਸ ਟਾਈਮ ਸਰਦਾਰ ਸ਼ਮਸ਼ੇਰ ਸਿੰਘ ਜੋ ਕਿ ਨੌਜਵਾਨ ਹੈਗੇ ਆ ਉਹ ਆਪਾਂ ਇਹਨਾਂ ਨਾਲ ਬਾਤ ਗੱਲਬਾਤ ਕਰਦੇ ਹਾਂ ਔਰ ਇਹਨਾਂ ਨੂੰ ਪੁੱਛਦੇ ਕਿ ਇਹਨਾਂ ਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਜੀ ਇਸ ਤਰ੍ਹਾਂ ਦੀ ਸੇਵਾ ਕਰਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਉਪਰਾਲਾ ਜੀ ਵਿਆਹਾਂ ਦਾ ਪਿਛਲੇ ਸਾਲ ਸਟਾਰਟ ਕੀਤਾ ਵਾ ਸਾਡੇ ਸਰਪੰਚ ਸਾਹਿਬ ਸਰਦਾਰ ਜਗਜੀਤ ਸਿੰਘ ਨੇ ਅਤੇ ਨਾਲ ਆਪਣਾ ਸਾਰਾ ਜਿਹੜਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਇਹ ਤੁਹਾਨੂੰ ਦਿਖਾਉਂਦੇ ਹਾਂ ਜੋ ਫਾਈਨੈਂਸ਼ੀਅਲੀ ਨਹੀਂ ਪਰਿਵਾਰ ਕਰ ਸਕਦੇ ਉਹਦੇ ਵਿੱਚ ਆਪਾਂ ਅਲਮਾਰੀ ਫਰਨੀਚਰ ਬੈੱਡ ਹੋਰ ਘਰੇਲੂ ਚੀਜ਼ਾਂ ਜਿਹੜੀਆਂ ਘਰੇਲੂ ਵਰਤੋਂ ਲਈ ਉਹ ਸਾਰੀਆਂ ਆਪਾਂ ਇਹਨਾਂ ਨੂੰ ਦੇ ਰਹੇ ਹਾਂ ਉਹਦੇ ਵਿੱਚ ਪੱਖੇ ਨੇ ਫਰਨੀਚਰ ਆ ਅਲਮਾਰੀਆਂ ਡਿਨਰ ਸੈੱਟ ਪ੍ਰੈੱਸਾਂ ਨੇ ਹਰ ਇੱਕ ਜੋੜੇ ਨੂੰ ਆਪਾਂ ਜਿਹੜੀਆਂ ਦੇ ਰਹੇ ਹਾਂ ਪਿਛਲੇ ਸਾਲ ਦਾ ਉਪਰਾਲਾ ਸਟਾਰਟ ਹੋਇਆ ਪਿਛਲੇ ਸਾਲ ਅਸੀਂ 3 ਵਿਆਹ ਕੀਤੇ ਸੀ ਐਰਕਾ 5 ਕੀਤੇ ਆ ਪਿੰਡ ਦੇ ਸਹਿਯੋਗ ਨਾਲ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਅਤੇ ਸਰਪੰਚ ਸਾਹਿਬ ਦੇ ਸਹਿਯੋਗ ਨਾਲ ਇਹ ਸਾਰਾ ਉਪਰਾਲਾ ਕੀਤਾ ਜਾ ਰਿਹਾ ਵਾ ਅਤੇ ਮੈਂ ਬਹੁਤ ਇਸ ਉਪਰਾਲੇ ਤੋਂ ਖੁਸ਼ ਹਾਂ ਮੈਂ ਚਾਹੁੰਦਾ ਵੀ ਹਰ ਇੱਕ ਪਿੰਡ ਦੇ ਵਿੱਚ ਇੱਦਾਂ ਦਾ ਚਾਹੀਦਾ ਉਪਰਾਲਾ ਕਰਨਾ ਗੁਰਦੁਆਰਾ ਕਮੇਟੀਆਂ ਨੂੰ ਪਲੱਸ ਪੰਚਾਇਤਾਂ ਨੂੰ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ ਘੱਟੋ ਘੱਟ ਆਪਣੇ ਪਿੰਡ ਦੇ ਲੋਕਾਂ ਲਈ ਕਰਨਾ ਚਾਹੀਦਾ ਇਹ ਸਾਰਾ ਕੁਝ ਇਹਦੇ ਵਿੱਚ ਸਾਰਾ ਪਿੰਡ ਦੇ ਸਹਿਯੋਗ ਨਾਲ ਲੰਗਰ ਪਾਣੀ ਵੀ ਚੱਲ ਰਿਹਾ ਵਾ ਬਾਹਰ ਪੰਡਾਲ ਲੱਗਾ ਹੋਇਆ ਸੰਗਤਾਂ ਚਾਹ ਪਾਣੀ ਪ੍ਰਸ਼ਾਦਾ ਛਕ ਰਹੀਆਂ ਨੇ ਆਨੰਦ ਕਾਰਜ ਸੰਪੂਰਨ ਸੰਪੰਨ ਹੋ ਚੁੱਕੇ ਨੇ ਅਤੇ ਲੰਗਰ ਪਾਣੀ ਚੱਲ ਰਿਹਾ ਵਾ ਤੁਸੀਂ ਦੇਖ ਸਕਦੇ ਜੇ ਇੱਥੇ ਪੰਡਾਲ 'ਚ ਸਾਰੀ ਸੰਗਤ ਬੈਠ ਕੇ ਲੰਗਰ ਛਕ ਰਹੀ ਆ ਅਤੇ ਬਰਾਤਾਂ ਆਈਆਂ ਜਿਹੜੀਆਂ ਉਹ ਵੀ ਸਾਰੇ ਪ੍ਰਸ਼ਾਦਾ ਛਕ ਰਹੇ ਨੇ ਸਾਰਾ ਅਰੇਂਜਮੈਂਟ ਕੀਤਾ ਰੋਟੀ ਪਾਣੀ ਦਾ ਚਾਹ ਪਾਣੀ ਦਾ ਅਤੇ ਬਾਹਰ ਪੰਡਾਲ ਵੀ ਲੱਗਾ ਹੋਇਆ ਦੇਖ ਸਕਦੇ ਤੁਸੀਂ ਤਾਂ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਆ ਪਿੰਡ ਵਾਸੀਆਂ ਨੂੰ ਵੀ ਸਾਰੇ ਬਹੁਤ ਇਸ ਉਪਰਾਲੇ ਤੋਂ ਖੁਸ਼ ਨੇ ਆਹ ਤੁਸੀਂ ਦੇਖ ਸਕਦੇ ਜੇ ਵੀਰ ਜੀ ਇੱਥੇ ਇੱਕ ਵਧੀਆ ਮੈਸੇਜ ਮਿਲਦਾ ਹੈ ਕਿਉਂਕਿ ਜਿਹੜਾ ਪਿੰਡਾਂ ਦੇ ਵਿੱਚ ਜ਼ਿਆਦਾਤਰ ਆਪਾਂ ਵੇਖਿਆ ਜਾਵੇ ਕਿ ਪਿੰਡਾਂ ਵਿੱਚ ਪਾਰਟੀਬਾਜ਼ੀ ਦਾ ਬੜਾ ਵੱਡਾ ਮਸਲਾ ਹੁੰਦਾ ਵਾ ਇਹ ਅਗਰ ਆਪਾਂ ਆਪਣੇ ਵਿਆਹ ਜਾਂ ਦਿਨ ਤਿਉਹਾਰ ਅਗਰ ਆਪਾਂ ਇਕੱਠੇ ਕੀਤੇ ਜਾਣ ਕੇ ਤਾਂ ਸਾਨੂੰ ਨਹੀਂ ਲੱਗਦਾ ਹੈ ਕਿ ਉਹ ਜਿਹੜਾ ਸਾਡੀਆਂ ਦਿਲਾਂ ਦੇ ਵਿੱਚ ਦੂਰੀਆਂ ਪਈਆਂ ਉਹ ਵੀ ਨਜ਼ਦੀਕ ਹੋਣ ਕਿਹਾ ਤੁਹਾਡਾ ਕੀ ਕਹਿਣਾ ਬਿਲਕੁਲ ਬਿਲਕੁਲ ਇਹਦੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ ਕਿਸੇ ਨੂੰ ਆਪਣਾ ਕੋਈ ਨਿੱਜੀ ਫਾਇਦਾ ਨਹੀਂ ਆ ਕੋਈ ਨਿੱਜੀ ਕਿਸੇ ਨੂੰ ਸਿਆਸਤ ਦਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਇੱਕ ਵਧੀਆ ਉਪਰਾਲਾ ਵਾ ਇੱਥੇ ਭਾਵੇਂ ਕੋਈ ਵਿਰੋਧੀ ਆ ਭਾਵੇਂ ਕੋਈ ਆਪਣਾ ਸਾਰੇ ਖੁਸ਼ ਹੋ ਕੇ ਇੱਕ ਥਾਂ ਇੱਕ ਗੁਰਦੁਆਰਾ ਸਾਹਿਬ 'ਚ ਸਾਰਾ ਉਪਰਾਲਾ ਚੱਲ ਰਿਹਾ ਸਾਰੇ ਇਕੱਠੇ ਆ ਇੱਕ ਵਧੀਆ ਮੈਸੇਜ ਜਾਂਦਾ ਵਾ ਪਬਲਿਕ 'ਚ ਵੀ ਕਿ ਇਹ ਵਧੀਆ ਉਪਰਾਲਾ ਵਾ ਪਿੰਡ ਦੇ ਵਿੱਚ ਬਹੁਤ ਹੀ ਡਿਵੈਲਪਮੈਂਟ ਵੀ ਕਾਫੀ ਹੋਈ ਆ ਕਿਸੇ ਨਾਲ ਮਤਲਬ ਇੱਕ ਮਿੰਟ ਭੈਣ ਜੀ ਅਸੀਂ ਆਪਣੇ ਪਿੰਡ ਨੂੰ ਕੋਸ਼ਿਸ਼ ਕੀਤੀ ਆ ਸਾਰੇ ਪਿੰਡ ਨੂੰ ਆਪਣੇ ਇਤਿਹਾਸ ਨਾਲ ਜੋੜਨ ਦੀ ਤੁਸੀਂ ਦੇਖ ਸਕਦੇ ਜੇ ਸਾਰਾ ਇਹਦੇ ਵਿੱਚ ਇਹਨਾਂ ਦੀ ਜਿਵੇਂ ਡਾਕਟਰ ਅਬਦੁਲ ਕਲਾਮ ਜੀ ਨੇ ਸਰਦਾਰ ਭਗਤ ਸਿੰਘ ਨੇ ਇਹਨਾਂ ਦੀ ਸੋਚ ਮੁਤਾਬਕ ਚੱਲਣਾ ਇਹ ਇੱਕ ਮੈਸੇਜ ਦੇ ਰਹੇ ਆਪਾਂ ਹਰ ਇੱਕ ਨੂੰ ਕਿ ਇਹਦੇ ਸੋਚ ਮੁਤਾਬਕ ਚੱਲਣਾ ਚਾਹੀਦਾ ਵਾ ਪਲੱਸ ਡਿਵੈਲਪਮੈਂਟ ਪੱਖੋਂ ਨਸ਼ਿਆਂ ਨੂੰ ਛੱਡ ਕੇ ਇਹਨਾਂ ਕੰਮਾਂ ਵੱਲ ਧਿਆਨ ਦੇਣਾ ਚਾਹੀਦਾ ਵਾ ਇਹੋ ਜਿਹੇ ਉਪਰਾਲੇ ਮੈਂ ਤਾਂ ਕਹਿੰਦਾ ਹਰ ਇੱਕ ਪਿੰਡ ਦੇ ਵਿੱਚ ਹੋਣੇ ਚਾਹੀਦੇ ਨੇ ਤਾਂ ਬਹੁਤ ਖੁਸ਼ੀ ਮਹਿਸੂਸ ਹੁੰਦੀ ਆ ਦੇਖ ਕੇ ਜੇ ਕੋਈ ਹੋਰ ਵੀ ਪਿੰਡ ਇੱਦਾਂ ਕਰੇ ਤਾਂ ਬਹੁਤ ਖੁਸ਼ੀ ਮਹਿਸੂਸ ਹੋਏਗੀ ਸਾਨੂੰ ਅਤੇ ਡਿਵੈਲਪਮੈਂਟ ਪੱਖੋਂ ਤਾਂ ਬਹੁਤ ਹੀ ਸਾਡਾ ਪਿੰਡ ਮਤਲਬ ਜੰਡਿਆਲਾ ਬਲਾਕ ਦੇ ਵਿੱਚੋਂ ਆਈ ਥਿੰਕ ਪਹਿਲੇ ਨੰਬਰ 'ਤੇ ਹੋਏਗਾ ਜਿੰਨੀ ਡਿਵੈਲਪਮੈਂਟ ਸਾਡੇ ਪਿੰਡ ਹੋਈ ਆ ਅਜੇ ਤੱਕ ਪਿਛਲੀਆਂ ਪੰਚਾਇਤਾਂ ਦੇ ਡਿਊਰਿੰਗ ਇੰਨੀ ਕਦੀ ਨਹੀਂ ਹੋਈ
ਜਿਸ ਤਰ੍ਹਾਂ ਤੁਹਾਨੂੰ ਪਿੰਡ ਦੀਆਂ ਆਪਣਾ ਦੇਖ ਕੇ ਡਿਵੈਲਪਮੈਂਟ ਵੇਖ ਕੇ ਤੁਹਾਨੂੰ ਚਾਅ ਚੜ੍ਹਦਾ ਹੈ ਕਿ ਸਾਡਾ ਪਿੰਡ ਬਹੁਤ ਵਧੀਆ ਹੈਗਾ। ਅੱਜ ਜਿਸ ਤਰ੍ਹਾਂ ਪਿੰਡ ਦੇ ਵਿੱਚ ਪੂਰੀ ਪਿੰਡ ਦੇ ਸਹਿਯੋਗ ਨਾਲ ਜਿਹੜੇ ਆ ਪੰਜਾਬ ਬੇਟੀਆਂ ਦਾ ਵਿਆਹ ਵੀ ਕੀਤਾ ਜਾਂਦਾ ਵਾ, ਰੱਬ ਕਰੇ ਕਿ ਇਹਨਾਂ ਦਾ ਗਾੜੀ ਜਿਹੜਾ ਉਹਦੀ ਜੀਵਨ ਹੈਗਾ ਉਹ ਬਹੁਤ ਹੀ ਖੁਸ਼ੀ ਨਾਲ, ਕਿਉਂਕਿ ਅੱਜ ਪਹਿਲੀ ਵਾਰ ਵੇਖਿਆ ਜਾ ਰਿਹਾ ਕਿ ਪੂਰਾ ਪਿੰਡ ਜਿਹੜਾ ਹੈਗਾ ਵਾ, ਅਸੀਂ ਪੁਰਾਣੀਆਂ ਗੱਲਾਂ ਸੁਣਦੇ ਹੁੰਦੇ ਹਾਂ ਕਿ ਪਿੰਡ 'ਚ ਵਿਆਹ ਵਾਸਤੇ ਆਏ ਤਾਂ ਪਿੰਡ ਦੀ ਧੀ ਨੂੰ ਧੀ ਸਮਝ ਕੇ ਉਹਨਾਂ ਦਾ ਜਿਹੜਾ ਵਾ ਵਿਆਹ ਕੀਤਾ ਗਿਆ। ਪਰ ਅੱਜ ਸਾਨੂੰ ਇਹ ਵੇਖਣ ਨੂੰ ਮਿਲ ਰਿਹਾ ਹੈਗਾ ਕਿ ਪੰਜ ਦੀ ਜਦੋਂ ਪਿੰਡ ਦੀਆਂ ਪੰਜ ਧੀਆਂ ਦਾ ਵਿਆਹ ਹੋ ਰਿਹਾ ਵਾ, ਉੱਥੇ ਪੂਰਾ ਪਿੰਡ ਜਿਹੜਾ ਵਾ ਇੱਥੇ ਪਹੁੰਚਿਆ ਹੋਇਆ ਵਾ, ਤੁਸੀਂ ਕੀ ਕਹੋਗੇ? ਇਹਦੇ ਬਾਰੇ ਬਹੁਤ ਖੁਸ਼ੀ ਮਹਿਸੂਸ ਹੁੰਦੀ ਆ ਸਾਨੂੰ ਕਿ ਸਾਰੇ ਪਿੰਡ ਦੇ ਸਹਿਯੋਗ ਨਾਲ ਸਾਰੀਆਂ ਆਪਾਂ ਬੱਚੀਆਂ ਨੂੰ ਆਪਣੀਆਂ ਧੀਆਂ ਸਮਝਦੇ ਹਾਂ ਅਤੇ ਪੰਜ ਬਰਾਤਾਂ ਆਈਆਂ ਉਹਨਾਂ ਨੂੰ ਆਪਾਂ ਵਧੀਆ ਮਤਲਬ ਟ੍ਰੀਟ ਕੀਤਾ ਵਾ, ਵਧੀਆ ਉਹਨਾਂ ਨੂੰ ਅਟੈਂਡ ਕੀਤਾ ਹੈਗਾ ਵਾ ਅਤੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਆ। ਸਾਰਾ ਪਿੰਡ ਵੀ ਇੱਕ ਪਲੇਟਫਾਰਮ 'ਤੇ ਆ, ਇਕੱਠਾ ਵਾ ਸਾਰਾ ਪਿੰਡ, ਉਹਦੇ ਨਾਲ ਵੀ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਆ ਸਾਨੂੰ। ਅਤੇ ਸਾਰੇ ਜਿਹੜੀਆਂ ਬਰਾਤਾਂ ਆਈਆਂ ਪਰਮਾਤਮਾ ਕਰੇ ਉਹ ਵੀ ਆਪਣੇ ਖੁਸ਼ੀ ਖੁਸ਼ਹਾਲੀ ਘਰ ਜਾਣ ਅਤੇ ਤਰੱਕੀਆਂ ਬਖਸ਼ੇ ਪਰਮਾਤਮਾ ਉਹਨਾਂ ਨੂੰ, ਉਹਨਾਂ ਦੀ ਜਿਹੜੀ ਆ ਗ੍ਰਸਥੀ ਜੀਵਨ ਸੁੱਖ ਸੁਖਾਨਾ ਬਤੀਤ ਹੋਵੇ, ਅਸੀਂ ਤਾਂ ਇਹੋ ਅਰਦਾਸ ਕਰਦੇ ਹਾਂ। ਵਾਹਿਗੁਰੂ ਜੀ, ਬਹੁਤ ਵਧੀਆ ਜੇ ਉੱਦਮ ਇਹ ਕਾਰਜ ਕੀਤਾ ਪਿੰਡ ਵਾਲਿਆਂ ਨੇ ਸਾਰਿਆਂ ਨੇ। ਸੋ ਜੋ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ, ਸਾਰੇ ਪਿੰਡ ਇਸੇ ਤਰ੍ਹਾਂ ਹੀ ਉੱਦਮ ਕਰਿਆ ਕਰਨ। ਜੋ ਗਰੀਬ ਪਰਿਵਾਰ ਦੀਆਂ ਲੜਕੀਆਂ ਹਨ ਉਹਨਾਂ ਦੇ ਨਾਲ ਅੰਗ ਸੰਗ ਸਹਾਇਤਾ ਕਰਿਆ ਕਰੀਏ, ਜੋ ਆਨੰਦ ਕਾਰਜ ਹਨ ਇਹ ਕਰਿਆ ਕਰੀਏ। ਬਹੁਤ ਵੱਡੀ ਸੇਵਾ ਹੈ, ਉੱਦਮ ਹੈ ਜਿਹੜਾ। ਇਸੇ ਤਰ੍ਹਾਂ ਹੀ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਕਰਿਆ ਕਰਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮਿੰਟ ਆਏ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੁਸੀਂ ਕੀ ਲੱਗ ਰਹੇ ਜੀ? ਮੈਂ ਚਾਚੀ ਜੀ ਇਹਨਾਂ ਦੀ। ਅਜੇ ਚਾਚੀ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਜੇ ਤੁਹਾਡੀ ਬੱਚੀ ਦੀ ਉੱਥੇ ਸ਼ਾਦੀ ਹੋ ਰਹੀ ਹੈਗੀ ਆ, ਪੂਰਾ ਪਿੰਡ ਉੱਥੇ ਯੋਗਦਾਨ ਪਾਉਣ ਵਾਸਤੇ ਆਇਆ ਹੈ, ਕਿਸ ਤਰ੍ਹਾਂ ਦਾ ਲੱਗ ਰਿਹਾ? ਸਾਨੂੰ ਬਹੁਤ ਵਧੀਆ ਲੱਗਾ, ਸਾਡੇ ਪਿੰਡ ਪਰਿਵਾਰ ਵਾਲਿਆਂ ਨੇ ਬਹੁਤ ਵਧੀਆ ਇਹਨਾਂ ਦਾ ਦੇਖ ਰੇਖ ਕੀਤੀ ਹੈ, ਬਹੁਤ ਵਧੀਆ। ਕਮੇਟੀ ਪਰਿਵਾਰ ਸਾਰਾ ਬਹੁਤ ਸਹਿਮਤ ਆ ਸਾਡੇ ਨਾਲ, ਵਧੀਆ ਕੀਤਾ ਜੋ ਵੀ। ਹਾਂਜੀ, ਅਸੀਂ ਅੱਗੇ ਤੋਂ ਵੀ ਇਹ ਚਾਹੁੰਦੇ ਹਾਂ ਕਿ ਗਰੀਬ ਦੀ ਮਦਦ ਕੀਤੀ ਜਾਵੇ। ਹਾਂਜੀ, ਬਹੁਤ ਸੋਹਣੇ ਹੈਗੇ ਜੀ ਜਿਹੜੇ ਪਰਿਵਾਰ ਹੈਗੇ, ਪਰਿਵਾਰਾਂ ਦਾ ਬਹੁਤ ਵਧੀਆ ਕਹਿਣਾ ਹੈਗਾ ਕਿ ਇਸ ਤਰ੍ਹਾਂ ਹਮੇਸ਼ਾ ਸਹਿਯੋਗ ਜਿਹੜਾ ਵਾ ਹੋਣਾ ਜ਼ਰੂਰ ਚਾਹੀਦਾ ਹੈਗਾ ਵਾ, ਤਾਂ ਜੋ ਹੋਰ ਗਰੀਬ ਪਰਿਵਾਰ ਜਿਹੜੇ ਆ ਉਹ ਆਪਣੇ ਬੱਚਿਆਂ ਦਾ ਵਿਆਹ ਵਧੀਆ ਕਰ ਸਕਣ। ਤੁਸੀਂ ਬਣੇ ਰਹੋ, ਮੈਂ ਮਨਦੀਪ ਸਿੰਘ, ਧੰਨਵਾਦ ਜੀ।